ਹੈਲੋ ਜੀ, ਅੱਜ ਖੋਆ ਮਾਰ ਰਹੇ ਹਾਂ ਦੁੱਧ ਦਾ ਜੀ। ਸੋ ਹੋਪਫੁਲੀ ਇਹਨੂੰ ਘੱਟੋ ਘੱਟ ਇੱਕ ਘੰਟਾ ਲੱਗ ਜਾਊਗਾ। ਇਹ ਖੋਆ ਅਸੀਂ ਤਿਆਰ ਕਰ ਰਹੇ ਹਾਂ ਗੁਲਾਬ ਜਾਮਣ ਵਾਲੀ, ਘੰਟਾ ਡੇਢ ਘੰਟਾ ਲੱਗ ਜਾਏਗਾ ਇਹਨੂੰ ਤਕਰੀਬਨ ਤੁਸੀਂ ਕਹੋ 1.5 ਲੀਟਰ ਦੁੱਧ ਆ, ਅਤੇ 1.5 ਲੀਟਰ ਤੋਂ ਵੀ ਜ਼ਿਆਦਾ ਹੋਣਾ ਥੋੜ੍ਹਾ ਜਿਹਾ। ਸੋ ਘੰਟੇ ਤੋਂ 1.5 ਘੰਟਾ ਮੰਨ ਕੇ ਚੱਲੋ ਖੋਆ ਬਣਨ ਦੇ, ਫਿਰ ਬਣਨਗੀਆਂ ਗੁਲਾਬ ਜਾਮਣ। ਓਕੇ ਜੀ, ਆ ਲਓ ਜੀ, ਆਲਮੋਸਟ ਹੁਣ ਸਾਡਾ ਖੋਆ ਬਣ ਕੇ ਤਿਆਰ ਆ। ਥੋੜ੍ਹਾ ਜਿਹਾ ਮਤਲਬ ਰਹਿਣਾ ਹੋਰ, ਅਤੇ ਆਲਮੋਸਟ ਪੂਰਾ 1.5 ਘੰਟਾ ਹੋ ਗਿਆ। 4 PM 'ਤੇ ਰੱਖਿਆ ਫਿਰ, ਅਤੇ 5:30 ਹੋ ਗਿਆ। ਥਿਕਨੈਸ ਦੇਖੋ ਦੁੱਧ ਦੀ, ਥੋੜ੍ਹਾ ਜਿਹਾ ਲੱਗੇਗਾ ਟਾਈਮ ਹੋਰ। ਅਤੇ ਚਲੋ ਆਓ ਬਈ, ਖੋਆ ਬਣ ਕੇ ਰੈਡੀ ਆ, ਅਤੇ ਦੇਖ ਸਕਦੇ ਹਾਂ ਕਿ ਤੁਸੀਂ ਦੁੱਧ ਜਿਹੜਾ ਸੁੱਕ ਗਿਆ ਟੋਟਲੀ, ਅਤੇ ਆਲਮੋਸਟ ਡਨ ਹੋ ਗਿਆ ਜੀ। ਇੱਕ ਅੱਧਾ ਮਿੰਟ ਹੋ ਗਿਆ ਜੇ ਸਾਨੂੰ ਪਾਣੀ ਮਾਵਾ ਤਿਆਰ ਹੈ ਜੀ। ਆਹ ਦੇਖੋ ਸਾਡੀਆਂ ਗੁਲਾਬ ਜਾਮਣ ਦਾ ਪ੍ਰੋਸੈਸ ਰੈਡੀ ਹੋ ਗਿਆ ਵਾ। ਆਟਾ ਅਸੀਂ ਬਣਾ ਲਿਆ, ਉਹਦਾ ਜਿਹੜਾ ਮਿਕਸ ਕਰਕੇ ਕਰਨਾ ਸੀਗਾ, ਮੈਦਾ ਅਤੇ ਵਿੱਚ ਜੋ ਹੋਰ ਉਹਦੇ ਪਾਉਣਾ ਸੀਗਾ ਸਮਾਨ। ਅਤੇ ਇੱਧਰ ਦੇਖੋ ਤੁਸੀਂ, ਕਲਰ ਬਹੁਤ ਅੱਛਾ ਆ ਰਿਹਾ ਹੈ, ਜਿੰਨਾ ਕੁ ਸਾਈਜ਼ ਚਾਹੀਦਾ ਗੁਲਾਬ ਜਾਮਣਾਂ ਦਾ ਪਰਫੈਕਟ ਹੋ ਗਿਆ ਹੈ। ਅਤੇ ਇੱਧਰਲੇ ਪਾਸੇ ਅਸੀਂ ਜਿਹੜੀ ਆ ਚਾਹਣੀ ਵੀ ਤਿਆਰ ਕੀਤੀ ਵਾ। ਚਲੋ ਬਾਕੀ ਪ੍ਰੋਸੈਸ ਕਰਦੇ ਹਾਂ ਜੀ। ਆ ਲਓ ਜੀ, ਗੁਲਾਬ ਜਾਮਣਾਂ ਬਣ ਕੇ ਬਿਲਕੁਲ ਰੈਡੀ ਆ ਜੀ। ਅਤੇ ਆ ਗਿਆ ਸਵਾਦ, ਬਹੁਤ ਅੱਛੀਆਂ ਨਰਮ ਨਾਈਸ ਗੁਲਾਬ ਜਾਮਣਾਂ ਬਣੀਆਂ ਨੇ ਜੀ। ਹਾਏ ਵੇ ਰੱਬਾ, ਕਿਆ ਹੀ ਬਾਤ ਹੈ।